ਹੈਲੋ एवरीवन ਵੈਲਕਮ ਟੂ ਸ੍ਰੀ ਸ਼ੋਕਰਟਸ ਹੇਅਰ ਸਟੱਡੀ ਬਿਕਮਸ ਈਜ਼ੀਅਰ। ਤਾਂ ਸਰਕਾਰ ਵੱਲੋਂ ਇੱਕ ਹੋਰ ਲੈਟਰ ਜਾਰੀ ਕੀਤਾ ਗਿਆ ਹੈ ਜੋ ਕਿ ਇੰਪੋਰਟੈਂਟ ਇਨਫੋਰਮੇਸ਼ਨ ਹੈਗੀ ਹੈ। 2364 ETT ਦੀ ਜਿਹੜੀ ਪੋਸਟਾਂ ਸੀਗੀਆਂ ਉਹਨਾਂ ਦੇ ਵਿੱਚ ਵਲੰਟੀਅਰਸ ਦੀ ਲਈ ਜਿਹੜੀ ਹੈਗੀ ਹੈ ਮੇਨ ਇਨਫੋਰਮੇਸ਼ਨ ਹੈਗੀ ਹੈ। ਤਾਂ ਦੇਖਦੇ ਹਾਂ ਕਿ ਸਰਕਾਰ ਨੇ ਕੀ ਇਨਫੋਰਮੇਸ਼ਨ ਜਾਰੀ ਕੀਤੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਲੈਟਰ 1/12/2020 ਯਾਨੀ ਕਿ ਅੱਜ ਦੇ ਦਿਨ ਹੀ ਇਹ ਲੈਟਰ ਜਿਹੜਾ ਜਾਰੀ ਹੋਇਆ ਹੈ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ 2364 ETT ਦੇ ਪੋਸਟਾਂ ਲਈ ਜਿਹੜਾ ਪੇਪਰ 29/11 ਨੂੰ ਹੋਇਆ ਸੀ ਉਸਦੀ ਆਫੀਸ਼ੀਅਲ ਆਨਸਰ ਕੀ ਆ ਚੁੱਕੀ ਹੈ ਤੇ ਉਸਦੇ ਆਬਜੈਕਸ਼ਨ ਪਾਉਣ ਦੀ ਜਿਹੜੀ ਡੇਟ ਉਹਨਾਂ ਨੇ ਦਿੱਤੀ ਹੈ 2 ਦਸੰਬਰ ਤੱਕ। ਤੁਸੀਂ ਆਪਣੀਆਂ ਜਿੰਨੀਆਂ ਵੀ ਆਬਜੈਕਸ਼ਨ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਤਾਂ ਪੜ੍ਹਦੇ ਆਪਾਂ ਨੋਟਿਸ ਕੀ ਹੈਗਾ। ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ 2364 ਅਸਾਮੀਆਂ ਨੂੰ ਭਰਨ ਲਈ ਮਿਤੀ 29/11/2020 ਨੂੰ ਲਿਖਤੀ ਟੈਸਟ ਕੰਡਕਟ ਕਰਵਾਇਆ ਗਿਆ ਸੀ। ਵਿਭਾਗ ਵੱਲੋਂ ਸੋਧ ਪੱਤਰ ਇੰਨੇ ਨੰਬਰ ਦੇ ਅਨੁਸਾਰ ਮਿਤੀ 11/11/2020 ਜਾਰੀ ਕਰਕੇ ਸਿੱਖਿਆ ਐਜੂਕੇਸ਼ਨ ਵਲੰਟੀਅਰ EGS ਵਲੰਟੀਅਰ AIE ਵਲੰਟੀਅਰ ਅਤੇ STR ਵਲੰਟੀਅਰ ਨੂੰ ਕੁਝ ਛੋਟਾਂ ਦਿੱਤੀਆਂ ਗਈਆਂ ਸਨ। ਜਿਵੇਂ ਉਹਨਾਂ ਨੂੰ ਕੁਝ ਐਕਸਟਰਾ ਮਾਰਕਸ ਉਹਨਾਂ ਦੇ ਸਾਲ ਦੇ ਅਕੋਰਡਿੰਗ ਉਹਨਾਂ ਨੂੰ ਜਿੰਨੇ ਸਾਲ ਦੀ ਉਹਨਾਂ ਨੇ ਸੇਵਾ ਨਿਭਾਈ ਹੈ ਉਸ ਅਕੋਰਡਿੰਗ ਉਹਨਾਂ ਨੂੰ ਐਕਸਟਰਾ ਮਾਰਕਸ ਸੀਗੇ। ਏਜ ਦੇ ਵਿੱਚ ਕੁਝ ਜਿਹੜੀ ਉਹਨਾਂ ਨੂੰ ਜਿਹੜੀ ਛੋਟ ਆ ਉਹ ਦਿੱਤੀ ਸੀਗੀ। ਸੰਬੰਧੀ ਦੱਸਿਆ ਜਾਂਦਾ ਹੈ ਕਿ ਉਹ ਆਪਣਾ ਤਜਰਬਾ ਸਰਟੀਫਿਕੇਟ ਆਪਣੇ ਸੰਬੰਧਿਤ ਜ਼ਿਲ੍ਹੇ ਦੇ ਤੁਸੀਂ ਇੱਥੇ ਦੇਖ ਸਕਦੇ ਹੋ ਆਪਣਾ ਤਜਰਬਾ ਸਰਟੀਫਿਕੇਟ ਆਪਣੇ ਸੰਬੰਧਿਤ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਨਾਲ ਨੱਥੀ ਪ੍ਰਫੋਰਮੇ ਅਨੁਸਾਰ ਬਣਵਾ ਕੇ ਨਿਰਧਾਰਿਤ ਸਕਰੂਟਨੀ ਦੀ ਮਿਤੀ ਨੂੰ ਪੇਸ਼ ਕਰਨਗੇ। ਦੇਖੋ ਇਸ ਤੋਂ ਕੀ ਮਤਲਬ ਨਿਕਲਦਾ ਕਿ ਵਲੰਟੀਅਰਸ ਨੂੰ ਜਿੰਨੀਆਂ ਵੀ ਛੋਟਾਂ ਦਿੱਤੀਆਂ ਗਈਆਂ ਸੀ ਉਹ ਉਸ ਬੇਸ 'ਤੇ ਸੀਗੀਆਂ ਕਿ ਉਹਨਾਂ ਪਾਸ ਕਿੰਨਾ ਐਕਸਪੀਰੀਅੰਸ ਜਿਹੜਾ ਕਿੰਨੇ ਸਾਲ ਦਾ ਐਕਸਪੀਰੀਅੰਸ ਜਿਹੜਾ ਕੰਮ ਕਰਨ ਦਾ ਉਹ ਹੈਗਾ। ਤਾਂ ਐਕਸਪੀਰੀਅੰਸ ਸਰਟੀਫਿਕੇਟ ਤਜਰਬਾ ਸਰਟੀਫਿਕੇਟ ਜਿਹੜਾ ਹੈਗਾ ਉਹਨਾਂ ਨੂੰ ਬਣਵਾਉਣਾ ਪਏਗਾ। ਉਹ ਕਿੱਥੋਂ ਬਣਵਾਉਣਗੇ? ਜ਼ਿਲ੍ਹਾ ਸਿੱਖਿਆ ਅਫਸਰ ਤੋਂ ਜਿਹੜਾ ਉਹ ਬਣਵਾਉਣਗੇ। ਅਤੇ ਜਦੋਂ ਸਕਰੂਟਨੀ ਟਾਈਮ ਉਹਨਾਂ ਨੂੰ ਬੁਲਵਾਇਆ ਜਾਏਗਾ ਜੋਬਸ ਦੇ ਟਾਈਮ ਤਾਂ ਉਹਨਾਂ ਨੂੰ ਕੀ ਆ ਉਹ ਨਾਲ ਆਪਣੇ ਪਰਫੋਰਮੇ ਦੇ ਨਾਲ ਨੱਥੀ ਕਰਕੇ ਆਪਣਾ ਤਜਰਬਾ ਸਰਟੀਫਿਕੇਟ ਦਿਖਾਉਣਾ ਪਏਗਾ। ਤਾਂ ਇਹ ਇੱਥੇ ਜਿਹੜਾ ਸਰਕਾਰ ਨੇ ਇੱਥੇ ਮੈਂਸ਼ਨ ਕੀਤਾ ਕਿ ਆਪਣਾ ਤਜਰਬਾ ਸਰਟੀਫਿਕੇਟ ਜਿਹੜਾ ਉਹਨਾਂ ਨੇ ਜ਼ਿਲ੍ਹਾ ਸਿੱਖਿਆ ਅਫਸਰ ਕੋਲੋਂ ਬਣਵਾਉਣਾ ਹੈ ਤੇ ਨਾਲ ਜਦੋਂ ਸਕਰੂਟਨੀ ਟਾਈਮ ਉਹਨਾਂ ਨੂੰ ਬੁਲਾਇਆ ਜਾਏਗਾ ਤੇ ਉਹ ਪਰਫੋਰਮੇ ਦੇ ਨਾਲ ਉਹ ਤਜਰਬਾ ਸਰਟੀਫਿਕੇਟ ਨੱਥੀ ਕਰਕੇ ਦਿਖਾਉਣਗੇ। ਇਸ ਤੋਂ ਇਲਾਵਾ ਇਸ ਲਈ ਕੇਵਲ ਉਹ ਉਮੀਦਵਾਰ ਜੋ ਮਿਤੀ 29/11/2020 ਨੂੰ ਲਿਖਤੀ ਟੈਸਟ ਵਿੱਚ ਅਪੀਅਰ ਹੋਏ ਹਨ ਤਾਂ ਉਹੀ ਵਲੰਟੀਅਰ ਜਿਹੜੇ ਜਿਨ੍ਹਾਂ ਨੇ ਜੋ 29/11 ਨੂੰ ਪੇਪਰ ਹੋਇਆ ਸੀਗਾ ਪੇਪਰ 2 ਉਸਦੇ ਵਿੱਚ ਅਪੀਅਰ ਹੋਏ ਨੇ ਤੇ ਟੈਸਟ ਦਿੱਤਾ ਉਹਨਾਂ ਨੇ ਉਹ ਆਪਣਾ ਤਜਰਬਾ ਸਰਟੀਫਿਕੇਟ ਆਪਣੇ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਰਿਕਾਰਡ ਪੇਸ਼ ਕਰਕੇ ਨਿਯਮਾਂ ਅਨੁਸਾਰ ਬਣਵਾ ਲੈਣ। ਤਾਂ ਉਹਨਾਂ ਨੂੰ ਇੱਥੇ ਦੱਸਿਆ ਗਿਆ ਹੈ ਕਿ ਇੱਕ ਤਾਂ ਉਹਨਾਂ ਨੇ ਆਪਣਾ ਜਿਹੜਾ ਸਰਟੀਫਿਕੇਟ ਹੈ ਉਹ ਜ਼ਿਲ੍ਹਾ ਸਿੱਖਿਆ ਅਫਸਰ ਕੋਲੋਂ ਬਣਵਾਉਣਾ ਹੈ। ਦੂਸਰਾ ਉਹਨਾਂ ਨੂੰ ਇਹ ਕਿਹਾ ਗਿਆ ਹੈਗਾ ਕਿ ਉਹ ਆਪਣਾ ਜਿਹੜਾ ਸਰਟੀਫਿਕੇਟ ਹੈਗਾ ਉਹ ਹੁਣ ਤਿਆਰ ਕਰਵਾ ਕੇ ਰੱਖਣ ਤੇ ਇਸ ਦੇ ਨਾਲ ਹੀ ਉਹਨਾਂ ਨੇ ਇਸ ਸਰਟੀਫਿਕੇਟ ਦਾ ਜਿਹੜਾ ਪਰਫੋਰਮਾ ਹੈਗਾ ਉਹ ਜਾਰੀ ਕੀਤਾ। ਮੈਂ ਤੁਹਾਨੂੰ ਉਹ ਪਰਫੋਰਮਾ ਦਿਖਾ ਦਿੰਦੀ ਹਾਂ। ਤੇ ਇਹ ਸੀਗਾ ਤੁਹਾਡੇ ਸਾਹਮਣੇ ਪਰਫੋਰਮਾ। ਦੇਖੋ ਤੁਸੀਂ ਦੇਖ ਸਕਦੇ ਹੋ ਇਹ ਪਰਫੋਰਮਾ ਜਿਹੜਾ ਉਹਨਾਂ ਨੇ ਵਲੰਟੀਅਰਸ ਲਈ ਦਿੱਤਾ ਹੈ ਤਜਰਬਾ ਸਰਟੀਫਿਕੇਟ ਬਣਵਾਉਣ ਲਈ। ਇੱਥੇ ਦੇਖੋ ਨੰਬਰ ਜਿਹੜਾ ਹੈ ਉਹ ਮੈਨਸ਼ਨਡ ਹੈ ਨਾਲ ਮਿਤੀ ਜਿਹੜੀ ਹੈ ਇੱਥੇ ਦਿੱਤੀ ਹੋਈ ਹੈ। ਸਿੱਖਿਆ ਪ੍ਰੋਵਾਈਡਰ ਐਜੂਕੇਸ਼ਨ ਵਲੰਟੀਅਰ EGS ਵਲੰਟੀਅਰ AIE ਵਲੰਟੀਅਰ ਅਤੇ STR ਵਲੰਟੀਅਰ ਦੇ ਤਜਰਬਾ ਸਰਟੀਫਿਕੇਟ ਸੰਬੰਧੀ। ਤਾਂ ਅੱਗੇ ਜਿਹੜਾ ਹੈਗਾ ਪੂਰਾ ਸਰਟੀਫਿਕੇਟ ਉਹਨਾਂ ਨੇ ਦਿੱਤਾ ਹੈ। ਤਸਦੀਕ ਕੀਤਾ ਜਾਂਦਾ ਹੈ ਕਿ ਡੈਸ਼ ਪੁੱਤਰ ਜਾਂ ਪੁੱਤਰੀ ਸ਼੍ਰੀ ਡੈਸ਼ ਉਹਦਾ ਡੈਸ਼ ਜ਼ਿਲ੍ਹਾ ਡੈਸ਼ ਨੇ ਇਸ ਜ਼ਿਲ੍ਹਾ ਵਿੱਚ ਹੇਠ ਲਿਖੇ ਅਨੁਸਾਰ ਸਰਕਾਰੀ ਸਕੂਲਾਂ ਵਿੱਚ ਕੰਮ ਕੀਤਾ ਹੈ। ਤਾਂ ਇੱਥੇ ਤੁਸੀਂ ਆਪਣੀ ਜੋ ਵੀ ਤੁਹਾਡਾ ਡਾਟਾ ਹੈਗਾ ਨੇਮ ਵਗੈਰਾ ਉਹ ਸਾਰਾ ਇੱਥੇ ਭਰ ਸਕਦੇ ਹੋ। ਇਹ ਦੌਰਾਨ ਕਰਮਚਾਰੀ ਦਾ ਕੰਮ ਤਸੱਲੀ ਬਖਸ਼ ਰਿਹਾ। ਉਸ ਤੋਂ ਬਾਅਦ ਜਿਹੜਾ ਇੱਥੇ ਲੜੀ ਨੰਬਰ ਕਿਸ ਮਿਤੀ ਤੋਂ ਤੁਸੀਂ ਆਪਣੀ ਜੋਬ ਜੁਆਇਨ ਕੀਤੀ ਹੈ ਕਿਸ ਮਿਤੀ ਤੱਕ ਕੰਮ ਕੀਤਾ ਤੇ ਤੁਹਾਡੇ ਪਾਸ ਜਿਹੜਾ ਕੁੱਲ ਤਜਰਬਾ ਸਾਲ ਮਹੀਨੇ ਤੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹ ਇੱਥੇ ਮੈਨਸ਼ਨ ਕਰਨਾ ਹੈਗਾ। ਨੀਚੇ ਦੇਖੋ ਜ਼ਿਲ੍ਹਾ ਸਿੱਖਿਆ ਅਫਸਰ ਦਾ ਪੂਰਾ ਨਾਮ ਇੱਥੇ ਮੈਨਸ਼ਨ ਯਾਨੀ ਕਿ ਉਸਦੇ ਨਾਲ ਹੀ ਸਿਗਨੇਚਰ ਤੇ ਨਾਮ ਜਿਹੜਾ ਇੱਥੇ ਮੈਨਸ਼ਨ ਹੋਏਗਾ। ਨੀਚੇ ਸਮੇਤ ਮੋਹਰ ਜਿਹੜੀ ਹੈ ਉਹ ਵੀ ਲਿਖਿਆ ਹੋਇਆ। ਤਾਂ ਇਹ ਜਿਹੜੀ ਹੈਗੀ ਇਨਫੋਰਮੇਸ਼ਨ ਅੱਜ ਸਰਕਾਰ ਵੱਲੋਂ ਦਿੱਤੀ ਗਈ ਹੈ ਪ੍ਰੋਵਾਈਡਰਸ ਲਈ ਸਿੱਖਿਆ ਪ੍ਰੋਵਾਈਡਰਸ ਲਈ ਕਿ ਉਹਨਾਂ ਨੇ ਆਪਣਾ ਤਜਰਬਾ ਸਰਟੀਫਿਕੇਟ ਬਣਵਾਉਣਾ ਹੈ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਬਣਵਾਉਣਾ ਹੈ ਤਾਂ ਜਲਦੀ ਤੋਂ ਜਲਦੀ ਬਣਵਾ ਲੈਣ ਅਤੇ ਉਹਨਾਂ ਨੂੰ ਸਿਕਿਉਰਿਟੀ ਦੇ ਟਾਈਮ ਉਹ ਪੇਸ਼ ਕਰਨਾ ਪਵੇਗਾ। ਤੇ ਇਹ ਸੀਗੀ ਜੀ ਅੱਜ ਦੀ ਇਨਫੋਰਮੇਸ਼ਨ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਪਲੀਜ਼ ਇਸ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਜਿੰਨੇ ਵੀ ਸਿੱਖਿਆ ਪ੍ਰੋਵਾਈਡਰ ਜਾਂ ਵਲੰਟੀਅਰ ਹੈਗੇ ਉਹਨਾਂ ਤੱਕ ਇਹ ਇੰਪੋਰਟੈਂਟ ਇਨਫੋਰਮੇਸ਼ਨ ਪਹੁੰਚ ਸਕੇ। ਤੇ ਨਾਲ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੇ ਤੁਸੀਂ ਸਾਰੀ ਲੇਟੈਸਟ ਇਨਫੋਰਮੇਸ਼ਨ ਦੀ ਜਾਣਕਾਰੀ ਟਾਈਮ ਸਿਰ ਚਾਹੁੰਦੇ ਹੋ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਥੈਂਕ ਯੂ।